ਅਸੀਂ ਕਿ ਅੰਸ਼ ਹੋਣੀ ਜਾ ਰਹੇ ਹੁਣ ਬਨਿੰਗ ਕੀ ਲੈਣ ਚੱਲਿਆ ਪੰਪ ਲੈਣ ਹਾਂ ਗੱਡੀ ਵਾਸਤੇ ਹਾਂ ਗੱਡੀ ਫਿਰ ਪੈਂਚਰ ਹੋ ਗਈ ਹੈ ਹਾਂ ਉਹਦਾ ਤੇ ਹੁਣ ਫਲੈਕਸੀ ਰਾਈਡ ਕੀਤੀ ਬੱਸ ਕੀਤੀ ਆਪਾਂ ਹੈ ਅੱਗੇ ਟਾਇਰ ਬੰਦ ਹੋ ਗਿਆ ਹਾਂ ਇੱਧਰ ਦੇਖੀ ਤੇ ਫਲੈਕਸੀ ਰਾਈਡ ਤੇ ਜਾਣਾ ਹਾਂ ਗੱਡੀ ਉੱਚੀ ਚੱਲੀ ਜਾਏਗੀ ਆਪਣੀ ਫਲੈਕਸੀ ਰਾਈਡ ਬੱਸ ਕੀਤੀ ਤੂੰ ਬੁੱਕ ਹਾਂ ਫਿਰ ਉੱਤੇ ਬੈਠ ਕੇ ਜਾਣਾ ਹੈ ਹਾਂ ਮੈਨੂੰ ਉੱਤੇ ਮੈਂ ਤੂੰ ਛੋਟੀ ਆਈ ਤੇ ਚੱਲੇ ਆ ਮੈਂ ਸਾਡੀ ਉੱਪਰ ਆਈ ਦੀ ਬੈਠਾ ਓਕੇ ਮੈਨੂੰ ਮੌਸਮ ਦੇਖਣੇ ਹੁੰਦੇ ਇਹ ਬਾਬਾ ਮੈਂ ਵੇਖ ਰਿਹਾ ਤੂੰ ਵੇਟ ਕਰ ਰਿਹਾ ਬਸ ਉਹ ਗੱਡੀ ਉਦੋਂ ਦੀ ਉੱਥੇ ਹੀ ਗਈ ਆ ਕਿੱਥੇ ਉਹ ਆ ਗੱਡੀ ਉਦੋਂ ਦੀ ਤੂੰ ਕਿਹਦੀ ਖੜੀ ਹੋਊਗੀ ਅਭੀ ਆ ਉਦੋਂ ਦੇ ਆ ਅੰਚੁਣ ਬਹਿ ਗਿਆ ਬੱਸ 'ਚ ਹੁਣ ਜਾ ਰਿਹਾ ਕਹਿੰਦਾ ਪਿਛਲੀ ਸੀਟ ਤੇ ਬਹਿਣਾ ਉੱਚੀ ਤੇ ਬੈਠਾ ਅੰਚ ਤੈਨੂੰ ਵੇਖੀ ਅੰਚੁਣ ਜਾ ਰਿਹਾ ਗੱਡੀ ਵਾਸਤੇ ਸਮਾਨ ਲੈਣਾ ਪੈਂਚਰ ਲਾਉਣਾ ਫਿਰ ਅੰਚ ਜਾ ਕੇ ਰਿਪੇਅਰ ਕਰੂਗਾ ਅੰਚ ਕਿੱਥੇ ਚੱਲੇ ਤੂੰ ਬਣੀ ਹਾਂ ਆ ਬਈ ਹੁਣ ਅਸੀਂ ਇਤਨਾ ਬੱਸ ਤੋਂ ਹੁਣ ਅੰਚ ਜਾ ਰਿਹਾ ਬਣੀ ਉਹ ਉੱਥੇ 300 मीटर ਤੇ ਬਣੀ ਗਿਆ ਲਗਭਗ ਹੁਣ ਮੰਚ ਜਾ ਰਿਹਾ ਹਾਂ ਬਨਿੰਗ ਜਾ ਰਹੇ ਹੁਣ ਨਹੀਂ ਬਨਿੰਗ ਪੋ ਤੋਂ ਅੱਗੇ ਹੈ ਸਟੇਸ਼ਨ ਹੈ ਬਨਿੰਗ ਅੱਗੇ ਹੈ ਉੱਥੇ ਆਪਾਂ ਜਾ ਕੇ ਸਮਾਨ ਲੈਂਦੇ ਹੁਣ ਤੇ ਤੇਰਾ ਹਾਂ ਫਿਰ ਆਪਾਂ ਉੱਥੇ ਜਾ ਕੇ ਪੰਪ ਲੈ ਕੇ ਪੈਂਚਰ ਕੱਟ ਲੈ ਕੇ ਫਿਰ ਪੈਂਚਰ ਲਾਉਣਾ ਠੀਕ ਆ ਆਵੇ ਆ ਗਿਆ ਅੰਸ਼ ਆ ਗਏ ਬਈ ਬਨਿੰਗਸ ਹੁਣ ਅੰਸ਼ ਲਊਗਾ ਤੂੰ ਸਮਾਨ ਹਾਂਜੀ ਅੰਦਰ ਗੰਮੀ ਹੁੰਦੀ ਆ ਦੇਖੋ ਕਿੰਨੀ ਗੰਮੀ ਤੂੰ ਲੈਣ ਕੀ ਆਇਆ ਦੱਸੇ ਪੰਪ ਲੈਣ ਆਇਆ ਹਾਂ ਆ ਜਾ ਫਿਰ ਚੱਲ अब मैं पहली बार आया ਪਹਿਲੀ ਵਾਰ ਆਇਆ ਤੂੰ हाँ हाँ ਹੁਣ ਆਪਾਂ ਸਮਾਨ ਤੂੰ ਕਿੱਥੇ ਲੱਭਣਾ ਹਾਂ अब ਉਹ मैं ਉਧਰ नहीं आ सकता ਅੰਸ਼ ਨੂੰ ਮਿਲ ਗਿਆ ਪੰਪ हाँ ਹੁਣ ਅਸੀਂ ਲੈਣੀ ਆ ਰਿਪੇਅਰ ਕਿਟ पापा खुला है ਵਾਸਤੇ ਕੋਈ ਨਹੀਂ ਆਪਾਂ ਦੂਸਰਾ ਲੈ ਲੈਨੇ ਆ ਆ ਚੱਕ ਲੈਨੇ ਆ ਚੁੱਕ ਲਈਏ ਆ ਲੈ ਠੀਕ ਹੈ ਓਕੇ ਠੀਕ ਹੈ ਨਾ हाँ ओके है ना हाँ ओके सही है हाँ चलो सही हो गया सही है कोई आ गई लो भाई अंश ਨੂੰ ਲੱਭ ਗਈ ਕਿੱਟ ਵੀ ਅੱਛਾ ਹੋ ਗਈਆਂ ਚੀਜ਼ਾਂ ਦੋਵੇਂ हाँ ਹੁਣ ਤੂੰ ਬਾਕੀ ਗੱਡੀ ਰਿਪੇਅਰ ਕਰ ਸਕਦਾ ਟਾਇਰ ਹੈ ਚਲੋ ਫਿਰ ਚਲੀਏ ਕਰ ਦੂੰ चलो पापा हाँ जो ते तुसी पाओगे ना हाँ वो तुसी फिट लगाओगे जो ते मैं पाऊंगा हाँ। वो मैं जाऊंगा ठीक ओके मैं आ जाऊंगा ਆ ਵੀ ਅੰਸ਼ ਆ ਗਿਆ ਹੁਣ ਅੰਸ਼ ਪੰਪਾਂ ਲਿਆ ਹਵਾ ਪਾਣ ਲੱਗਾ ਹੁਣ ਅੰਸ਼ ਵਾਪਰ ਹੀ ਜਾਣਾ ਫਿਰ ਅੰਸ਼ ਨੇ ਲਾਉਣਾ ਪੈਂਚਰ ਗੱਡੀ ਸਾਡੀ ਫਿਰ ਰੈਡੀ ਹੋ ਗਈ ਬਾਅਦ ਚ ਪੈਂਚਰ ਲਾ ਕੇ ਅੰਸ਼ ਕਿੰਨੀ ਹੋ ਗਈ ਆ ਮਾਲੇ ਦੇ ਨੀਚੇ ਪਈ ਹੋਈ ਇਹ ਤੇ ਨਹੀਂ ਹੋਈ ਅੰਸ਼ ਪੈਂਚਰ ਲੱਗ ਗਿਆ ਅੰਸ਼ ਗਿਆ ਹੁਣ ਗੱਡੀ ਹੋ ਗਈ ਓਕੇ ਅੰਸ਼ ਦਾ हाँ